हाँ जी सत श्री अकाल बई सारिआं नूं। मित्रों आपां पहुंचे हां बई इनक्यूबेटर वाले गोदाम च। इत्थे बई इनक्यूबेटर तैयार हुंदे ने, इधर भी बना के रख रखे ने, है ना, तो इधर पए ने बॉक्स। बाकी बई आपां इनक्यूबेटर लैण आए हां बई होरां तों, ते आपां तैयार करवा के लैके चलांगे। तो इधर बई सारा आपदा तैयार करदे ने, है ना, इत्थे तैयार करके फिर अगे भेजदे ने। तो आ इनक्यूबेटर आ 80 अंडिआं वाला, आपां आ लैके चलांगे। आ बई होरी आपणा तैयार करी जांदे ने। आ बाई होर ने एक पखा तो ला रखे पहला, देखो आ एक फैन लाता। तो वीरे जिमें जिमें बनूगा थोनू दिखावे किमें बनता इनक्यूबेटर, सारा दिखावे तो नाले लैके चलोंगे आप, फिर घर जाके रखा आंडे उंडे। बाकी रही गल है ना बाइया के लोकेशन की, तो सारे नंबर नंबर की वह थोनू आप वीडियो के एंड दे सारा नंबर पा देंगे, है ना, थले तो नाले सारा दस देंगे, नाले बाई तो गल कर लेंगे, पुछ लेंगे। तो चलो पहला आप इनक्यूबेटर देख लीए किमें बनता। लो भाई इधर अडाप्टर लाता बाई ने। लो भाई देखो मित्रों चल पिया पखा, ते नाले चल पी विच लाइट। आ फैन दी आवाज आउंदी होनी थोनू, दोनों चीजा चल पीआं। ता पखे दी ता होगी वीरे टेस्टिंग, फैन टेस्टिंग होगी। हुण अगे दी गल आ, अगे देखदे आं बाई होरी की लाउणगे। लो जी बाई होरां ने तारां दो होर टपा लईआं। ये तारा ने करंट वालिया बी जी, बल्ब दी तारा ने, यह बल्ब दी तारा ने। तो इधर देखो बी आ लग रहा उत्ते अडाप्टर, तो आ लग रहा सारा जिहड़ा दसूगा टैंपरेचर वगैरह सारा कंट्रोलर। हाँ जी जिहड़ा कंट्रोल करता सारे बॉक्स नू, आ बच्चे कढ़न वाली मशीन नू, आ चीज़ करती है कंट्रोल सारी। तो इत्थे करनगे फिक्स बाई होरी इहनू। आ भी हो गया बई फिक्स, हुण देखदे आपां अगली चीज अगे की हुंदा गा। हुण मित्रों बाई होरी लाउणगे होल्डर, जिहड़ा है ना बल्ब लगूगा उहदा होल्डर लाउणगे, ते देखांगे किहड़ी जगह ते लगदा गा। देखो बई पखे दे नाल लाता होल्डर, ते बाई होरी कहिंदे इहदे विच दो लगणगे, दो होल्डर लाए ने। देखो एक इधर लाता एक इधर लाता। लो बई एक बल्ब तो बई ने चाड़ भी दिता, ये आ चुको दूजा भी चल पिया। तो वीरे पखा भी लग गया, बल्ब भी लग गए, कंट्रोलर भी लग गया। हुण देखांगे अगली किहड़ी चीज़ लगदी है, की कुछ रह गया। आ चल पिया बई देखो जदों बल्ब लाए, है ना, मीटर उत्ते थले होण लग गया इहदा भी। आ टप गया हीट वाला जी, ओदे वाला सच सेंसर है जी। तो बई आ सेंसर लाया बई ने, आ गया थले, ये सेंसर आ, ये ओहो है जी जिहड़ा दसूगा भी अंदर किन्नी हीट आ, टैंपरेचर वाला। देखो बई आ हीट वधी आ, 31 हो रही है। हुण बई ने इधरों बल्ब दे नाल ला रख्या, देखो आह जिहड़ा सेंसर आ, तो बहर आके दसदा गा भी 32 चल रही है। हुण इहनू सैट करना पैंदा बई कि उत्ते थले हुंदा रहूगा, आपी एक बार सैटिंग करके दे देंगे फिर नहीं छेड़ छाड़ दूंगा। ठीक है, तो बई होरी कहिंदे एक बार सैट करके दे देंगे जिन्ना टैंपरेचर रखना गा, उदू बाद नहीं उत्ते थले हुंदा। 37 हुंदी है जी हीटे दी, 38 दे। तो बई होरी कहिंदे बई 38 करना इहदा टैंपरेचर सैट, 38 ते सही रहिंदा गा। 35 ते आ गया बई, 35.89 36 होने वाला हो गया 36। लो बई हीट सैट होने वाली आ, 37.5 हो गया। दो पॉइंट रह गए, एक रह गया बई, 38 हो गया। मित्रों ते उधरों बल्ब भी कट मार गए, आपदे आप ऑटोमैटिक बंद हो गए। लो जी टैंपरेचर हो गया सैट। मित्रों आ लियांदी बई बाई ने रॉड गर्म करके, ते आ कढ़ते मोरे विच, देखो एन पूरी गर्म करके लियांदी आ। लो बई ये चखो बई, दोनों पासे दो दो मोरे कढ़ते। हुण बई करन लग्गिया पेस्टिंग, देखो बई आ गन नाल पेस्टिंग हुंदी है स्लोट।
एन वधिया कर दिओ जी पूरा काम, बस कोके ला दिओ। लो जी पेस्टिंग हो गई, बाई हुरी डब्बा लै गए बाहर। इधर बई दो बल्ब बाई हुर ने अपन एक्सट्रा दिते ने, भी कई बार एक अद्धा खराब हो जाता गा तो मौके ते चढ़ा दे। ते बाकी भी इधर तारा तूर देखो कि वधिया है ना लाइया ने बाई हुर ने। यह थोड़ी कराने गल भी की फायदा इन्हों का की हिसाब किताब। लो जी अपना इनक्यूबेटर हो गया पैक, ऑर्डर जमा तैयार है। इनक्यूबेटर मित्रों हो गया अपना पैक, आ जाओ हुण बई आपां बाई नाल रेट की गल करदे आं। बाई कोले किन्ने मॉडल ने, जानी कि किन्ने किन्ने आंडे वाले ने, ते की रेट आ, ते की गरंटी आ, सारी गल करदे आं। तां वीर जी सत श्री अकाल पहलां तां। हाँ जी वीर जी पहलां तां ऐ दसो जी, मान लो किन्ने किन्ने आंडे वाले ने अपने कोले? साडे कोल वीर जी 30 आंडिया तों स्टार्ट हो गए, 5000 आंडे तक सारे मॉडल ने। 5000 आंडे तक जी? जिहड़े बिलकुल ही छोटे किसान ने, फार्मर ने, जिहड़े मुर्गियां रखदे ने, जो घरां च देसी मुर्गियां रखदे ने, हाँ जी, ओह वड्डियां मशीनां नहीं खरीद सकदे। ਜਾਂ ਜਦੋਂ ਉਹ ਬੱਚੇ ਖਰੀਦਣ ਜਾਂਦੇ ਆ ਤਾਂ ਉਹਨਾਂ ਨਾਲ ਬੇਈਮਾਨੀ ਹੋ ਜਾਂਦੀ ਹੈ। ਬਿਲਕੁਲ ਜੀ, ਬਰੀਡ ਉਹ ਕਿਸੇ ਚੀਜ਼ ਲਈ ਲਿਆਂਦੇ ਆ ਤੇ ਜਦੋਂ ਵੱਡੇ ਹੁੰਦੇ ਆ ਤਾਂ ਨਕਲੀ ਬਰੀਡ ਨਿਕਲਦੀ ਆ। ਹਾਂਜੀ, ਇਸ ਕਰਕੇ ਅਸੀਂ ਛੋਟੇ ਲੈਵਲ ਤੇ ਸੋਚਿਆ ਸੀ ਕਿ ਜਿਹੜੇ ਛੋਟੇ ਜ਼ਿਮੀਦਾਰ ਆ ਜਾਂ ਜੋ ਛੋਟੇ ਫਾਰਮਰ ਨੇ, ਹਾਂਜੀ, ਉਹਨਾਂ ਵਾਸਤੇ ਅਸੀਂ 30 ਆਂਡਿਆਂ ਦਾ, 50 ਆਂਡਿਆਂ ਦਾ, 80 ਆਂਡਿਆਂ ਦਾ, 120 ਆਂਡਿਆਂ ਦਾ, 200 ਆਂਡਿਆਂ ਦਾ, ਅੱਛਾ ਜੀ, ਉਸ ਤੋਂ ਉੱਤੇ ਮਾਡਲ ਹੈ ਫ੍ਰਿਜ ਦੀ ਬੋਡੀ ਚ ਜਾਂ ਲੱਕੜ ਦੀ ਬੋਡੀ ਚ ਉਹਨਾਂ ਨੇ ਤਿਆਰ ਕਰਵਾਉਣੇ ਆ। ਹਾਂਜੀ, ਅਸੀਂ ਘਰੇ ਜਾ ਕੇ ਵੀ ਪੂਰੇ ਇੰਡੀਆ ਚ ਅਸੀਂ ਘਰੇ ਜਾ ਕੇ ਵੀ ਮਾਡਲ ਘਰੇ ਆ ਕੇ ਵੀ ਤਿਆਰ ਕਰ ਦਿਓ। ਛੋਟਾ ਮਾਡਲ ਸਾਡਾ 1500 ਰੁਪਏ ਤੋਂ ਸਟਾਰਟ ਹੋ ਜਾਂਦਾ। ਛੋਟਾ 1500 ਤੋਂ 30 ਅੰਡਿਆਂ ਦਾ ਸਾਡਾ 1500 ਦਾ ਮਾਡਲ ਹੈ, ਆਪਣਾ 80 ਅੰਡਿਆਂ ਦਾ ਜਿਹੜਾ 2000 ਦਾ ਵਾ, 50 ਅੰਡਿਆਂ ਦਾ 1800 ਦਾ ਮਾਡਲ ਹੈ। ਠੀਕ ਹੈ ਜੀ। ਉਸ ਤੋਂ ਇਲਾਵਾ ਡਬਲ ਕੰਟਰੋਲਰ ਚ ਵੀ ਅਸੀਂ ਬਣਾਉਂਦੇ ਆ, ਜਿਹੜੀਆਂ ਸਾਡੀਆਂ ਮਸ਼ੀਨਾਂ ਦੂਰ ਜਾਂਦੀਆਂ ਵਾ। ਹਾਂਜੀ, ਡਬਲ ਕੰਟਰੋਲਰ ਦਾ ਫਾਇਦਾ ਕੀ ਹੈ? ਕਿਸੇ ਕਾਰਨ ਇੱਕ ਕੰਟਰੋਲਰ ਜੇ ਖਰਾਬ ਹੋ ਗਿਆ, ਹਾਂਜੀ, ਤੇ ਨਾਲ ਦੀ ਨਾਲ ਦੂਜਾ ਕੰਟਰੋਲਰ ਕੰਮ ਕਰੂਗਾ, ਉਹਦੀ ਮਸ਼ੀਨ ਜਿਹੜੀ ਆ ਬੰਦ ਨਹੀਂ ਹੋਊਗੀ। ਠੀਕ ਹੈ ਜੀ। ਪਲਾਸਟਿਕ ਬੋਡੀ ਦੇ ਅੰਦਰ ਵੀ ਅਸੀਂ ਤਿਆਰ ਕਰਦੇ ਆ, ਕਈ ਕਸਟਮਰ ਦੀ ਡਿਮਾਂਡ ਹੁੰਦੀ ਹੈ ਕਿ ਉਹਨਾਂ ਦੇ ਘਰ ਚ ਚੂਹੇ ਬਹੁਤ ਨੇ। ਅੱਛਾ ਜੀ। ਚੂਹਿਆਂ ਦੇ ਬਚਾਅ ਵਾਸਤੇ ਫਿਰ ਜਿਹੜੀ ਪਲਾਸਟਿਕ ਬੋਡੀ ਚ ਤਿਆਰ ਕਰ ਦਿੰਦੇ ਆ, ਇਹ ਕਾਮਯਾਬ ਹੈ ਜੀ। ਠੀਕ ਹੈ ਜੀ। ਇੱਕ ਚੋਹੀ ਮੈਂ ਤੁਹਾਨੂੰ ਫਰਕ ਦਿਖਾਣਾ ਜੀ, ਬਹੁਤ ਸਾਰੇ ਮਤਲਬ ਇਹ ਨਹੀਂ ਹੈ ਕਿ ਹੋਰ ਵੀ ਕਈ ਵੀ ਇਨਕਿਊਬੇਟਰ ਘਰੇ ਵੀ ਤਿਆਰ ਕਰਦੇ ਆ ਜਾਂ ਤਿਆਰ ਕਰਕੇ ਵੇਚਦੇ ਆ। ਹਾਂਜੀ, ਜਦੋਂ ਤੁਸੀਂ ਘਰੇ ਵੀ ਤਿਆਰ ਕਰਨਾ ਵਾ, ਹਾਂਜੀ, ਇਸ ਤਰੀਕੇ ਨਾਲ ਤਿਆਰ ਨਹੀਂ ਕਰਨਾ ਕਦੇ ਵੀ, ਜਿਵੇਂ ਆ ਕੀਤਾ ਹੋਇਆ, ਜਿਵੇਂ ਆ ਕੀਤਾ ਹੋਇਆ, ਫਰਕ ਦਿਖਾ ਦੇਣਾ। ਇਹਦੇ ਚ ਕੀ ਗਲਤੀਆਂ ਨੇ ਜੀ? ਸਭ ਤੋਂ ਪਹਿਲਾਂ ਤਾਂ ਇਹਦੇ ਅੰਦਰ ਜਿਹੜੀ ਮੇਨ ਅੰਦਰ ਜਿਹੜੀ ਤਾਰ ਹੈ, ਹਾਂਜੀ, ਕੱਚੀ ਤਾਰ ਦਾ ਇਸਤੇਮਾਲ ਕੀਤਾ ਵਾ। ਆਪਣੇ ਜਿੰਨੇ ਵੀ ਇਨਕਿਊਬੇਟਰ ਹੈ, ਕੋਪਰ ਦੀ ਤਾਰ ਦਾ ਅਸੀਂ ਇਸਤੇਮਾਲ ਕਰਦੇ ਹਾਂ, ਜਿਹੜੀ ਆਪਣੇ ਘਰ ਚ ਫਿਟਿੰਗ ਦੀ ਤਾਰ ਪੈਂਦੀ। ਹਾਂਜੀ ਹਾਂਜੀ, ਸਾਰੀ ਤਾਰ ਦਾ ਅਸੀਂ ਉਹਦਾ ਹੀ ਕਰਦੇ ਹਾਂ ਵਰਤੋਂ। ਠੀਕ ਹੈ। ਦੂਜਾ ਨੰਬਰ ਹੈ ਕਿ ਉਹ ਜਿਹੜਾ ਕੰਟਰੋਲਰ ਹੈ ਉਹਨੂੰ ਸਿੱਧਾ ਇੱਥੇ ਲਗਾ ਦਿੰਦੇ ਆ, ਨਾਲ ਲਾਤਾ, ਸਿੱਧਾ ਨਾਲ ਲਾਤਾ, ਇਹ ਜੇ ਹੀਟ ਹੋ ਗਿਆ, ਹਾਂਜੀ, ਗਰਮ ਹੋ ਗਿਆ, ਹਾਂਜੀ, ਆਪਣੇ ਇਹਨੂੰ ਅੱਗ ਲੱਗ ਸਕਦੀ ਆ। ਇੱਧਰ ਕੀ ਹੈ, ਅਸੀਂ ਪੈਨਲ ਤੇ ਲਗਾਇਆ ਵਾ, ਹਾਂਜੀ, ਠੀਕ ਹੈ, ਇਹ ਜਿੰਨਾ ਵੀ ਹੀਟ ਹੋ ਜੇ ਇੱਥੇ ਅੱਗ ਨਹੀਂ ਲੱਗੂਗੀ। ਠੀਕ ਹੈ ਜੀ। ਤੀਜਾ ਚੀਜ਼ ਕੀ ਹੈ ਕਿ ਜਿਹੜੇ ਅਸੀਂ ਜਦੋਂ ਵੀ ਖਰੀਦਣਾ ਵਾ, ਹਾਂਜੀ, ਜਾਂ ਘਰੇ ਬਣਾਉਣਾ ਵਾ, ਠੀਕ ਹੈ ਜੀ, ਤੇ ਇਹ ਚੀਜ਼ ਦੇਖਣਾ ਹੈ ਕਿ ਆਪਣਾ ਉਹਨੂੰ ਅਡਾਪਟਰ ਕਿਹੜਾ ਲੱਗਿਆ ਹੋਇਆ। ਅੱਛਾ ਜੀ। ਅਡਾਪਟਰ ਜੇ ਲੁੱਕ ਲੱਗਿਆ ਹੋਊਗਾ ਤੇ ਉਹ ਕਰੰਟ ਪ੍ਰੋਪਰ ਨਹੀਂ ਦੇਊਗਾ। ਹਾਂਜੀ। ਕਰੰਟ ਜਦੋਂ ਪ੍ਰੋਪਰ ਨਹੀਂ ਮਿਲੂਗਾ, ਹਾਂਜੀ, ਇਹ ਛੇਤੀ ਫਿਊਜ ਹੋ ਜਾਊਗਾ। ਫਿਊਜ ਹੋ ਜਾਊਗਾ, ਕੰਟਰੋਲਰ ਹੈ ਉਹ ਸੜ ਜਾਊਗਾ। ਠੀਕ ਹੈ ਜੀ। ਇਹਦੇ ਅੰਦਰ ਜਿੰਨੀ ਵੀ ਸਾਡੇ ਅਡਾਪਟਰ ਨੇ, ਹਾਂਜੀ, ਇਹ ਬਹੁਤ ਹੈਵੀ ਕੁਆਲਿਟੀ ਦੇ ਨੇ, ਜਿਹੜੀ ਕੋਪਰ ਚ ਪ੍ਰੈਸ ਦੀ ਵਾਇਰ ਹੈ ਹਮੇਸ਼ਾ ਉਹੀ ਲਗਾਉਣੀ ਚਾਹੀਦੀ ਹੈ। ਅਸੀਂ ਮੇਨ ਜਿਹੜਾ ਫੋਕਸ ਕਰ ਰਹੇ ਹਾਂ ਉਹ ਅਸੀਂ ਸਿਰਫ ਕੁਆਲਿਟੀ ਤੇ ਕਰ ਰਹੇ ਹਾਂ। ਤੁਹਾਡੇ ਸਾਹਮਣੇ ਇੱਕ ਇਹ ਸਾਹਮਣੇ ਇਨਕਿਊਬੇਟਰ ਪਿਆ ਹੋਇਆ ਵਾ, ਹਾਂਜੀ, ਠੀਕ ਹੈ ਜੀ। ਪਲਾਸਟਿਕ ਹੈ, ਥਰਮਾਕੋਲ ਬੋਡੀ ਹੈ, ਥਰਮਾਕੋਲ, ਠੀਕ ਹੈ। ਕਈ ਵੀਰ ਕਹਿ ਦਿੰਦੇ ਕਿ ਥਰਮਾਕੋਲ ਬੋਡੀ ਹੈ ਤਾਂ ਇਹਦੀ ਮਜ਼ਬੂਤੀ ਨਹੀਂ ਹੋਗੀ। ਮੇਰਾ ਖੁਦ ਦਾ ਵਜ਼ਨ ਜਿਹੜਾ 90 ਕਿਲੋ ਹੈ ਔਰ ਮੈਂ ਇਹਦੇ ਉੱਤੇ ਚੜਿਆ। ਕੀ ਬਾਤ ਹੈ ਬਾਈ, ਦੇਖੋ ਬਾਈ, ਟੁੱਟੂਗਾ ਨਹੀਂ। ਥਰਮਾਕੋਲ ਦਾ ਕਹਿੰਦੇ ਮਜ਼ਬੂਤ ਨਹੀਂ ਹੈਗਾ, ਬਾਈ ਦਾ ਵੇਟ 90 ਕਿਲੋ ਆ, ਆਰਾਮ ਨਾਲ ਚੜ ਗਿਆ ਬਾਈ, ਕੋਈ ਚੱਕਰ ਨਹੀਂ ਬਾਈ ਥਰਮਾਕੋਲ ਨੂੰ। ਤੇ ਬਾਕੀ ਬਾਈ ਤੁਹਾਨੂੰ ਬਾਈ ਨੇ ਫਰਕ ਦੱਸਤਾ, ਪੂਰੇ ਪਿੰਡਾਂ ਦੇ ਅੰਦਰ ਸਰਵਿਸ ਹੈ, ਪੂਰੇ ਇੰਡੀਆ 'ਚ ਹੈ, ਪੂਰੇ ਇੰਡੀਆ 'ਚ, ਕੈਸ਼ ਔਨ ਡਿਲੀਵਰੀ, ਕੈਸ਼ ਔਨ ਡਿਲੀਵਰੀ, 20 ਰੁਪਈਆ ਤੁਸੀਂ ਪਹਿਲਾਂ ਐਡਵਾਂਸ ਨਹੀਂ ਦੇਣਾ। ਠੀਕ ਹੈ ਜੀ। ਸਿਰਫ ਆਪਣਾ ਐਡਰੈਸ ਭੇਜ ਦੇਣਾ ਵਾ, ਜਿਹੜਾ ਤੁਹਾਡੇ ਲੋਕਲ ਪੋਸਟ ਜਿਹੜਾ ਵੀ ਡਾਕ ਆਏ ਉੱਥੇ ਤੁਹਾਡੀ ਇਨਕਿਊਬੇਟਰ ਹੈ ਪਹੁੰਚ ਜੂ ਇਨਕਿਊਬੇਟਰ। ਤਾਂ ਵੀਰ ਜੀ ਬਾਈ ਕਹਿੰਦੇ ਵੀ ਪਹਿਲਾਂ ਕੋਈ ਰੁਪਈਆ ਨਹੀਂ ਲੈਂਦੇ, ਜਿਹਨੇ ਵੀ ਆਰਡਰ ਕਰਨਾ ਗਾ ਹੈ ਨਾ ਤਾਂ ਆਰਡਰ ਕਰੋ, ਕੈਸ਼ ਔਨ ਡਿਲੀਵਰੀ ਆ, ਘਰੇ ਆਉਣ ਤੋਂ ਬਾਅਦ ਪੈਸੇ ਦੇਣੇ ਆ, ਹੈ ਨਾ। ਤਾਂ ਬਾਕੀ ਬਾਈਆਂ ਦਾ ਕੰਮ ਬਹੁਤ ਵਧੀਆ ਹੈਗਾ,
इंडिया लेवल ते भी बाई होरां दा काम दो तीन नंबर ते आगा, इन्ना ज्यादा काम वधिया गा, विश्वास वाला काम आ, कोई ऐसा काम नहीं, रजिस्टर है ना बाई होरां दा सारा काम, ते तां करके वीरे डाक विच दी जांदा गा, तां लोकल काम नहीं हैगा बाई ना करदे ने, बहुत वधिया काम आ। बाकी तुसीं देखे ही आ सारा इनक्यूबेटर बना के दिखाया बाई ने, ते क्वालिटियां तुसीं तार देखो बई किड्डी तगड़ी लाई आ, किथे आ तार बई है, ते किथे आ तारां ते किथे ओ तारां, दिन रात दा फर्क आ। बाकी रेट जिहड़ा आपां लिया 80 अंडे वाला उहदा रेट आ 2000 रुपया, उहदे अंदर आ सिंगल, ते जे तुसीं लैणा 80 अंड्यां च डबल वाला है ना, मान लो तुसीं पिंडां च रहिंदे हो लाइट चल जांदी आ, उह 2500 दा, 500 रुपया महंगा जिहनी की है ना। हाँ ਤਾਂ ਆਹ ਤਾਂ ਸੀ ਬਾਈ ਦੀ ਸਾਰਾ ਹੈ ਨਾ, ਬਾਈ ਦਾ ਸਾਰਾ ਸਿਸਟਮ ਬਣਾਉਣ ਦਾ ਤੇ ਸਾਰਾ ਤਰੀਕਾ ਤੁਹਾਨੂੰ ਦੱਸਤਾ। ਤੇ ਅਸੀਂ ਹੁਣ ਤੱਕ ਮੈਂ ਜਿਹੜੇ ਹੈ ਤਕਰੀਬਨ 40 ਇਨਕਿਊਬੇਟਰ ਮੈਂ ਨਾ ਡੋਨੇਟ ਕਰ ਚੁੱਕਿਆ, ਡੋਨੇਟ ਕਰਤੇ, ਸਾਨੂੰ ਕੋਈ ਇਹਦੇ ਮੈਸੇਜ ਆਂਦਾ ਵਾ ਕਿ ਅਸੀਂ ਦੇਖਦੇ ਹਾਂ ਕਿ ਬਹੁਤ ਇਹ ਲੋੜਵੰਦ ਹੈ, ਇਨਕਿਊਬੇਟਰ ਦੀ ਇਹਨੂੰ ਜ਼ਰੂਰਤ ਹੈ ਪਰ ਉਹ ਖਰੀਦ ਨਹੀਂ ਸਕਦਾ, ਖਰੀਦ ਨਹੀਂ ਸਕਦਾ। ਮੈਂ ਵਿਧਵਾ ਭੈਣਾਂ ਨੂੰ ਵੀ ਦਿੱਤੇ ਨੇ, ਜਿਹੜੇ ਹੈਂਡੀਕੈਪ ਲੋਕ ਨੇ ਉਹਨਾਂ ਨੂੰ ਵੀ ਮੈਂ ਜਿਹੜੇ ਹੈ ਗਿਫਟ ਦੇ ਤੌਰ ਤੇ ਦੇਣਾ ਰਹਿਣਾ। ਜਿੰਨੀ ਵੀ ਅਸੀਂ ਇੱਥੋਂ ਕਮਾਈ ਕਰਦੇ ਹਾਂ ਇਸ ਬਿਜ਼ਨਸ ਦੇ ਅੰਦਰੋਂ, ਉਹਦਾ ਜਿਹੜਾ 20% ਹਿੱਸਾ ਵਾ ਅਸੀਂ ਸਕੂਲ ਦੇ ਅੰਦਰ ਦਾਨ ਕਰਦੇ ਹਾਂ, ਸਕੂਲ ਦੇ ਗਰੀਬ ਬੱਚਿਆਂ ਨੂੰ, ਸਰਕਾਰੀ ਸਕੂਲ ਦੇ ਅੰਦਰ ਹੈ ਉਹਨਾਂ ਨੂੰ ਚਾਹੇ ਕਿਤਾਬਾਂ ਹੋਣ, ਪੈਨਸਲਾਂ ਦੀ ਜ਼ਰੂਰਤ ਹੈ, ਜੋ ਵੀ ਜ਼ਰੂਰਤ ਆ, ਜੋ ਵੀ ਜ਼ਰੂਰਤ ਹੈ, ਅਸੀਂ 20% ਹਿੱਸਾ ਵਾ ਇਸ ਸਕੂਲ ਦੇ ਅੰਦਰ ਸਾਡੀ ਕਮਾਈ ਦਾ ਜਾਂਦਾ ਹੈ। ਬਹੁਤ ਵਧੀਆ ਗੱਲ ਹੈ ਜੀ, ਤਾਂ ਵੀਰੇ ਬਹੁਤ ਚੰਗੀ ਗੱਲ ਕਹੀ ਬਾਈ ਨੇ ਹੈ ਨਾ, ਤਾਂ ਜਿੰਨਾ ਆਪਾਂ 10ਵਾਂ ਦਫਾਉਂਦ ਕੱਢਾਂਗੇ ਰੱਬ ਉਨਾ ਹੀ ਦਿੰਦਾ ਆਪਾਂ ਨੂੰ, ਬਹੁਤ ਵਧੀਆ ਗੱਲ ਆ। ਬਾਕੀ ਬਾਈ ਕਹਿੰਦਾ ਜਿੰਨਾ ਵੀ ਆਪਣਾ ਬਿਜ਼ਨਸ ਆ ਉਹਦੇ ਵਿੱਚੋਂ ਡੋਨੇਟ ਵੀ ਕਰਦੇ ਆ ਹੈ ਨਾ, ਇਕੱਲਾ ਐਂ ਨਹੀਂ ਹੈਗਾ ਕਿ ਕਮਾਈ ਦੇ ਸਿਰਤੀ ਆ ਸਾਰਾ, ਕਮਾਉਣ ਦਾ ਨਹੀਂ ਹੈਗਾ, ਬਾਈ ਹੋਰੀ ਸਾਰਾ ਲੈਵਲ ਰੱਖਦੇ ਨੇ, ਅਤੇ ਛੋਟੇ ਕਿਸਾਨਾਂ ਨੂੰ ਬਾਈ ਹੋਰੇ ਗਿਫਟ ਵੀ ਦਿੰਦੇ ਨੇ ਹੈ ਨਾ। ਤਾਂ ਬਾਕੀ ਬਾਈ ਤੁਹਾਨੂੰ ਬਾਈ ਦਾ ਸਾਰਾ ਕਾਰਡ ਸ਼ੋਅ ਕਰ ਦਿੰਦੇ ਹਾਂ ਆਪਾਂ, ਵੀਰ ਜੀ ਦਿਓਗੇ ਤੁਹਾਡਾ ਕਾਰਡ ਆਪਾਂ ਦਿਖਾ ਦਈਏ ਹੈ ਨਾ, ਸਕਰੀਨਸ਼ੋਟ ਲੈ ਲਿਓ ਬਾਈ, ਨੰਬਰ ਨੰਬਰ ਹੈ ਨਾ ਸਾਰਾ, ਅਤੇ ਗੱਲ ਕਰ ਲਿਓ ਬਾਈ ਨਾਲ, ਬਾਈ ਕਾਰਡ ਲੈ ਕੇ ਆਉਂਦਾ ਅਤੇ ਦਿਖਾਉਂਦੇ ਹਾਂ। ਬਾਕੀ ਬਾਈ ਇੱਧਰ ਬੋਰਡ ਲੱਗਿਆ ਹੋਇਆ ਉੱਤੇ ਹੈ ਨਾ, ਆਹ ਸੀ ਬੋਰਡ, ਸਕਰੀਨਸ਼ੋਟ ਲੈ ਲਿਓ ਨੰਬਰ ਦਾ ਹੈ ਨਾ, ਲੈ ਲਿਓ, ਅਤੇ ਆਹ ਸਾਰਾ ਦੇਖ ਲਓ ਬਾਈ, ਆਹ ਬਾਈ ਹੋਰਾਂ ਦਾ ਬੋਰਡ ਆ, ਅਤੇ ਇੱਧਰ ਆ ਗਿਆ ਕਾਰਡ, ਕਾਰਡ ਵੀ ਮੈਨੂੰ ਲੱਗਦਾ ਆਹੀ ਸੇਮ ਹੀ ਆ, ਆਹ ਦੇਖੋ ਬਾਈ, ਸਕਰੀਨਸ਼ੋਟ ਲੈ ਲਓ ਬਾਈ ਜਿਹਨੇ ਵੀ ਲੈਣਾ ਗਾ, ਅਤੇ ਬਾਈ ਨਾਲ ਗੱਲ ਕਰ ਲਿਓ, ਕੈਸ਼ ਔਨ ਡਿਲੀਵਰੀ ਆ, ਬਹੁਤ ਵਧੀਆ ਕੰਮ ਆ, ਸਪੈਸ਼ਲੀ ਆਪਾਂ ਰਿਕਮੈਂਡ ਕਰਦੇ ਹਾਂ, ਵਧੀਆ ਕੰਮ ਆ, ਅਸੀਂ ਕੋਲੇ ਬਹਿ ਕੇ ਦੇਖਿਆ ਹੈਗਾ, ਤਾਂ ਬਹੁਤ ਵਧੀਆ ਗੱਲ ਆ। ਤਾਂ ਬਾਈ ਜ਼ਰੂਰ ਹੈ ਨਾ ਸੰਪਰਕ ਕਰਿਓ ਬਾਈ ਨਾਲ ਜਿਹਨੇ ਵੀ ਲੈਣਾ ਹੋਇਆ। ਆਹ ਆ ਗਿਆ ਬਾਈ ਆਪਣਾ ਇਨਕਿਊਬੇਟਰ, ਇਹ ਬਾਈ ਹੋਰਾਂ ਨੇ ਕੀਤਾ ਪੈਕ, ਦੇਖੋ ਬਹੁਤ ਵਧੀਆ ਪੈਕਿੰਗ ਕਰਦੇ ਆ, ਅਤੇ ਇਸ ਲੋਟ ਪੈਕ ਹੋ ਕੇ ਜਾਂਦੇ ਨੇ ਡਾਕ ਘਰ ਵਿੱਚ ਦੀ। ਧੰਨਵਾਦ ਵੀਰ ਜੀ ਇਹਦੇ ਲਈ, ਲਓ ਬਾਈ ਚੱਲੀਏ ਲੈ ਕੇ। ਠੀਕ ਹੈ ਬਾਈ ਜੀ, ਲਓ ਬਾਈ ਇੱਥੇ ਰੱਖ ਦਿੰਦੇ ਹਾਂਗੇ।